Good morning, students. Once again, welcome to my YouTube channel. Today, I am discuss about the class 7th poem first, My Shadow. In this poem, I am discuss about their word meaning, question answer as well as the stanzas of this poem. This poem, My Shadow, is the funniest poem in these textual books because this is based upon to the one child which have want to know how to their shadows will be a make and when it is a vanish, when there will be a darkness goes around in a person. ਇਹ ਪੋਇਮ ਜਿਹੜੀ ਹੈ ਉਹ 7th ਕਲਾਸ ਦੇ ਵਿੱਚ ਫਸਟ ਪੋਇਮ ਹੈ ਮਾਈ ਸ਼ੈਡੋ ਮੇਰਾ ਪਰਛਾਵਾਂ। ਇਹਦੇ ਵਿੱਚ ਇੱਕ ਬੱਚਾ ਹੈ ਜਿਹੜਾ ਕਿ ਇਹ ਜਾਣਨਾ ਚਾਹੁੰਦਾ ਵੀ ਪਰਛਾਵਾਂ ਬਣਦਾ ਕਿੱਦਾਂ ਵਾ ਤੇ ਉਹ ਕਦੋਂ ਕਿਵੇਂ ਗਾਇਬ ਹੋ ਜਾਂਦਾ ਜੇਕਰ ਹਨੇਰਾ ਹੋ ਜਾਂਦਾ ਵਾ, ਤਾਂ ਇਹਦੇ ਬਾਰੇ ਹੈ। ਇਹ ਸਭ ਤੋਂ ਜ਼ਿਆਦਾ ਹੱਸਣ ਵਾਲੀ ਜਾਂ ਇੱਕ ਹਾਸਾ ਪਾਤਰ ਦੀ ਤਰੀਕੇ ਨਾਲ ਬਣਾਈ ਗਈ ਇੱਕ ਪੋਇਮ ਹੈ। ਸਟਾਰਟ ਕਰਦੇ ਹਾਂ। ਮਾਈ ਸ਼ੈਡੋ ਆਈ ਹੈਵ ਅ ਲਿਟਲ ਸ਼ੈਡੋ ਦੈਟ ਗੋਜ਼ ਇਨ ਐਂਡ ਆਊਟ ਵਿਦ ਮੀ। ਕਹਿੰਦਾ ਇਹ ਇੱਕ ਮੇਰੇ ਨਾਲ ਇੱਕ ਛੋਟੀ ਜਿਹੀ ਪਰਛਾਵਾਂ ਵਾ ਜਿਹੜਾ ਮੇਰੇ ਨਾਲ ਹੀ ਅੰਦਰ ਆਉਂਦਾ, ਮੇਰੇ ਨਾਲ ਹੀ ਬਾਹਰ ਚਲਾ ਜਾਂਦਾ। ਐਂਡ ਵਟ ਕੈਨ ਬੀ ਦੀ ਯੂਜ਼ ਆਫ ਹਿਮ ਇਜ਼ ਆ ਮੋਰ ਦੈਨ ਆਈ ਕੈਨ ਸੀ। ਕਹਿੰਦਾ ਵੀ ਇਹਦਾ ਪਤਾ ਨਹੀਂ ਕੀ ਯੂਜ਼ ਆ ਵੀ ਜਿਹੜਾ ਕਿ ਮੈਂ ਉਹਨੂੰ ਦੇਖ ਸਕਾਂ। ਹੀ ਇਜ਼ ਵੈਰੀ ਵੈਰੀ ਲਾਈਕ ਮੀ ਫਰੋਮ ਟੂ ਦੀਆਂ ਹੀਲਸ ਅਪ ਟੂ ਦੀਆਂ ਹੈਡ। ਕਹਿੰਦੇ ਵੀ ਇਹ ਜਮਾਂ ਹੀ ਦੇਖਣ ਦੇ ਵਿੱਚ ਮੇਰੇ ਵਰਗੀ ਆ, ਉਹਦੀ ਅੱਡੀਆਂ ਤੋਂ ਲੈ ਕੇ ਮੇਰੇ ਸਿਰ ਤੱਕ। ਐਂਡ ਆਈ ਕੈਨ ਸੀ ਹਿਮ ਜੰਪ ਬਿਫੋਰ ਮੀ ਐਂਡ ਵੈਨ ਆਈ ਜੰਪ ਇਨ ਟੂ ਦੀ ਮਾਈ ਬੈਡ। ਕਹਿੰਦਾ ਵੀ ਮੈਂ ਇਹ ਚੀਜ਼ ਵੀ ਦੇਖ ਕੇ ਹੈਰਾਨ ਰਹਿ ਜਾਂਦਾ ਵੀ ਜਦੋਂ ਮੈਂ ਜੰਪ ਕਰਦਾ ਮੇਰੇ ਤੋਂ ਪਹਿਲਾਂ ਉਹ ਜੰਪ ਕਰ ਜਾਂਦਾ ਵਾ ਅਤੇ ਉਹ ਮੇਰਾ ਜੰਪ ਜੋ ਮੈਂ ਬੈੱਡ 'ਤੇ ਕਰਦਾ ਤਾਂ ਉਹ ਵੀ ਕਰਦਾ ਵਾ। ਤਾਂ ਇਹ ਦਿਖਾਇਆ ਗਿਆ ਵੀ ਕਿਸ ਤਰੀਕੇ ਨਾਲ ਉਹ ਸ਼ੈਡੋਜ਼ ਦੇ ਨਾਲ ਉਹ ਆਪਣੀ ਗੱਲਬਾਤ ਕਰਦੀ ਆ। ਦੀ ਫਨੀਐਸਟ ਥਿੰਕ ਅਬਾਊਟ ਹਿਮ ਇਜ਼ ਦੀ ਵੇ ਆਫ ਹੀ ਲਾਈਕਸ ਗੋ। ਕਹਿੰਦਾ ਵੀ ਇਹਦੇ ਵਿੱਚ ਸਭ ਤੋਂ ਜ਼ਿਆਦਾ ਹਾਸੇ ਵਾਲਾ ਬਾਤ ਇਹ ਤਾਂ ਇਹ ਆ ਵੀ ਕਿਵੇਂ ਉਹ ਜ਼ਿਆਦਾ ਗਰੋ ਕਰਦੀ ਹੈ ਜਾਂ ਕਿਸ ਤਰੀਕੇ ਨਾਲ ਪੈਦਾ ਹੁੰਦੀ ਆ। ਨਾਟ ਐਟ ਆਲ ਲਾਈਕ ਅ ਪ੍ਰੋਪਰ ਚਾਈਲਡ ਵਿਚ ਇਜ਼ ਆਲਵੇਜ਼ ਵੈਰੀ ਸਲੋ। ਵੀ ਇਹ ਪ੍ਰੋਪਰ ਚਾਈਲਡ ਦੀ ਤਰੀਕੇ ਨਾਲ ਨਹੀਂ ਹੈਗੀ, ਇਹ ਬਹੁਤ ਇਹ ਜਿਵੇਂ ਉਹ ਹੌਲੀ ਹੌਲੀ ਵੱਡਾ ਹੁੰਦਾ ਵਾ। ਫॉर ਦੀ ਸਮ ਟਾਈਮ ਦੀ ਸ਼ੂਟ ਅਪ ਟੂ ਦੀ ਟਾਲਰ ਲਾਈਕ ਟੂ ਦੀ ਇੰਡੀਅਨ ਰਬਰ ਬਾਲ। ਕਈ ਵਾਰ ਇਹ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਆ, ਇੱਦਾਂ ਹੋ ਜਾਂਦੀ ਹੈ ਜਿਵੇਂ ਕਿ ਇੰਡੀਅਨ ਰਬਰ ਬਾਲ ਹੁੰਦੀ ਆ। ਐਂਡ ਹੀ ਸਮ ਟਾਈਮ ਗੈਟ ਸੋ ਲਿਟਲ ਦੈਟ ਦੇਰ ਇਜ਼ ਨਨ ਆਫ ਹਿਮ ਐਟ ਆਲ। ਕਹਿੰਦੇ ਵੀ ਇਹ ਕਦੀ ਕਦੀ ਇੰਨੀ ਛੋਟੀ ਹੋ ਜਾਂਦੀ ਹੈ ਵੀ ਐਂ ਲੱਗਦਾ ਜਿਵੇਂ ਹੁੰਦੀ ਹੋਈ ਨਹੀਂ ਹੈਗੀ। ਤਾਂ ਇਹ ਪਰਛਾਵਾਂ ਜਿਹੜਾ ਵਾ ਉਸ ਬੱਚਾ ਜਿਹੜਾ ਵਾ ਉਹਦੇ ਨਾਲ ਖੇਡ ਕੇ ਦੇਖਦਾ ਵਾ ਅਤੇ ਉਹਦੇ ਨਾਲ ਇੰਜੋਏ ਕਰਦਾ ਇਸ ਮੂਵਮੈਂਟਸ ਨੂੰ। ਹੀ ਹੈਜ਼ ਨਾਟ ਟੂ ਬੀ ਗੋ ਟੂ ਦੀ ਨੋਟੀਸ਼ਨ ਟੂ ਹਾਊ ਟੂ ਦੀਆਂ ਚਿਲਡਰਨ ਔਟ ਟੂ ਬੀ ਪਲੇ। ਕਹਿੰਦਾ ਵੀ ਇਹ ਵੀ ਮੈਨੂੰ ਸਮਝ ਨਹੀਂ ਆਉਂਦੀ ਹੈ ਕਿ ਵੀ ਕਿਸ ਤਰੀਕੇ ਨਾਲ ਉਹ ਬੱਚਾ ਉਹਦੇ ਨਾਲ ਖੇਡਦਾ ਵਾ। ਐਂਡ ਕੈਨ ਓਨਲੀ ਮੇਕ ਅ ਫੂਲ ਫॉर ਮੀ ਇਨ ਐਵਰੀ ਸੌਰਟ ਆਫ ਵੇ। ਕਹਿੰਦੇ ਉਹ ਹਮੇਸ਼ਾ ਮੈਨੂੰ ਕੀ ਆ ਮੂਰਖ ਬਣਾ ਦਿੰਦਾ ਜਿਹੜਾ ਵੀ ਮੈਂ ਕੰਮ ਕਰਦਾ ਵਾਂ। ਹੀ ਸਟੇਜ਼ ਸੋ ਕਲੋਜ਼ ਬਿਸਾਈਡ ਮੀ ਹੀਜ਼ ਕੋਵਰਡਸ ਯੂ ਕੈਨ ਬੀ ਅ ਸੀ। ਕਹਿੰਦੇ ਵੀ ਉਹ ਹਮੇਸ਼ਾ ਉਹ ਮੇਰੇ ਬਹੁਤ ਕਲੋਜ਼ ਰਹਿੰਦੀ ਆ ਅਤੇ ਹਮੇਸ਼ਾ ਮੈਨੂੰ ਕੀ ਆ ਡਰਾਉਂਦੀ ਜਿਹੀ ਟਾਈਪ ਰਹਿੰਦੀ ਆ। I didn't think shame to be a stick to the news as that the shadow stick to me। ਕਹਿੰਦੇ ਹਮੇਸ਼ਾ ਮੈਨੂੰ ਇਸ ਚੀਜ਼ ਦੇ ਸ਼ਰਮ ਜਿਹੀ ਆਉਂਦੀ ਰਹਿੰਦੀ ਆ ਵੀ ਉਹ ਮੇਰੇ ਨਾਲ ਹੀ ਜੁੜੀ ਕਿਉਂ ਰਹਿੰਦੀ ਆ। ਤਾਂ ਇਹ ਚੀਜ਼ਾਂ ਸੋਚ ਉਹ ਬੱਚਾ ਕੀ ਹੁੰਦਾ ਕਾਫੀ ਸੋਚਦਾ ਰਹਿੰਦਾ ਵਾ। ਵਨ ਮਾਰਨਿੰਗ ਵੈਰੀ ਅਰਲੀਅਰ ਬਿਫੋਰ ਦੀ ਸਨ ਵਾਜ਼ ਅਪ। ਕਹਿੰਦੇ ਵੀ ਇਹ ਦਿਨ ਸਵੇਰ ਦਾ ਦਿਨ ਸੀ ਜਦੋਂ ਕੀ ਆ ਸੂਰਜ ਹਾਲੇ ਚੜ੍ਹ ਹੀ ਰਿਹਾ ਸੀ, ਸੂਰਜ ਚੜ੍ਹਨ ਤੋਂ ਪਹਿਲਾਂ ਸੀ। ਆਈ ਰੋਜ਼ ਐਂਡ ਫਾਊਂਡ ਦੀ ਸ਼ਾਈਨਿੰਗ ਡਿਊ ਟੂ ਦੀ ਐਵਰੀ ਵਾਟਰ ਕੱਪ। ਵੀ ਜਦੋਂ ਫਿਰ ਮੈਂ ਕੀ ਦੇਖਿਆ ਵੀ ਉਹਦੀ ਸ਼ਾਈਨਿੰਗ ਇੱਕ ਵਾਟਰ ਕੱਪ ਦੇ ਉੱਤੇ ਪੈਂਦੀ ਆ। ਬਟ ਮਾਈ ਲੇਜ਼ੀ ਸਟਿਲ ਲਿਟਲ ਸ਼ੈਡੋ ਲਾਈਕ ਐਨ ਔਰਗੈਂਟਸ ਸਲੀਪਲੀ ਹੈਡ। ਕਹਿੰਦੇ ਵੀ ਉਹ ਇੱਦਾਂ ਲੱਗ ਰਹੀ ਸੀ ਜਿਵੇਂ ਛੋਟੀ ਜਿਹੀ ਮੇਰੀ ਇੱਕ ਸ਼ੈਡੋ ਬਣੀ ਹੁੰਦੀ ਹੈ, ਇੱਕ ਸਲੀਪਲੀ ਹੈਡ ਜਿਵੇਂ ਕਿ ਉਹ ਸੁੱਤਾ ਪਿਆ ਹੁੰਦਾ ਵਾ। ਹੈਡ ਸਟੇ ਐਟ ਹੋਮ ਬਿਹਾਈਂਡ ਮੀ ਐਂਡ ਵਾਸ ਟੂ ਦੀ ਫਾਸਟ ਅਸਲੀਪ ਇਨ ਦੀ ਬੈੱਡ। ਕਹਿੰਦੇ ਵੀ ਉਹ ਐਂ ਲੱਗਦਾ ਹੁੰਦਾ ਜਿਵੇਂ ਮੇਰੇ ਘਰ ਦੇ ਮੇਰੇ ਬਿਹਾਈਂਡ ਹੀ ਰਹਿੰਦੀ ਹੁੰਦੀ ਹੈ ਘਰ ਦੇ ਵਿੱਚ, ਅਤੇ ਉਹ ਐਵੇਂ ਫਾਸਟਲੀ ਅਸਲੀਪ ਹੋ ਜਾਂਦੀ ਹੈ, ਬੈੱਡ ਤੋਂ ਉੱਠ ਕਰਦੀ ਹੈ ਜਿਵੇਂ ਮੈਂ ਉੱਠਦਾ ਵਾਂ। ਆਹ ਦਿਖਾਇਆ ਗਿਆ ਵੀ ਕਿਸ ਤਰੀਕੇ ਨਾਲ ਵੱਡਾ ਹੋ ਜਾਂਦਾ ਵਾ। ਤਾਂ ਇਹ ਜਿਹੜੀ ਸੀਗੀ ਉਹ ਇਹੀ ਚੀਜ਼ਾਂ ਸੋਚ ਕੇ ਹੈਰਾਨ ਰਹਿੰਦਾ ਵੀ ਕਦੋਂ ਕਦੇ ਉਹ ਵੱਡੀ ਹੋ ਜਾਂਦੀ, ਕਦੀ ਕਦੀ ਛੋਟੀ ਹੋ ਜਾਂਦੀ ਹੈ, ਕਦੀ ਕਦੀ ਉਹ ਮੇਰੇ ਨਾਲ ਹੀ ਚੱਲਦੀ ਰਹਿੰਦੀ ਹੈ। ਇੱਦਾਂ ਕਿਉਂ ਹੁੰਦਾ, ਇਹੀ ਚੀਜ਼ ਸੋਚ ਕੇ ਉਹ ਬੱਚਾ ਆਪਣੇ ਆਪ ਨੂੰ ਓਬਜ਼ਰਵ ਕਰਦਾ ਹੁੰਦਾ ਵੀ ਉਹ ਕਿਸ ਤਰੀਕੇ ਨਾਲ ਇਹ ਬਣਦੀ ਹੈ ਅਤੇ ਕਿਸ ਤਰੀਕੇ ਨਾਲ ਵੈਨਿਸ਼ ਹੁੰਦੀ ਆ। ਇਹ ਸੀ ਪੋਇਮ। ਨਾਓ ਆਈ ਐਮ ਡਿਸਕਸ ਅਬਾਊਟ ਟੂ ਦੀ ਵਰਡ ਮੀਨਿੰਗ। ਫਸਟ ਇਜ਼ ਨੋਸ਼ਨਸ, ਅੰਡਰਸਟੈਂਡਿੰਗ ਸਮਝਣਾ ਕਿਸੇ ਚੀਜ਼ ਨੂੰ। ਫਨੀ, ਇਨਫੋਰਮਡ ਕਿਸੇ ਚੀਜ਼ ਨੂੰ ਜਾਣਨਾ ਜਾਂ ਕਿਸੇ ਚੀਜ਼ ਬਾਰੇ ਹੱਸਣਾ। ਕੋਵਰਡਸ, ਇੰਟੈਂਪਟਲੀ ਡਰਨਾ ਕੁਛ। ਲੇਜ਼ੀ, ਆਈਡਲ ਕਿਸੇ ਚੀਜ਼ ਤੋਂ ਆਲਸਪਣਾ ਜਾਂ ਕਹਿ ਸਕਦੇ ਹਾਂ। ਅਸਲੀਪ ਇਜ਼ ਅ ਸਟੇਟਸ ਟੂ ਦੀ ਸਲੀਪ, ਕੋਈ ਚੀਜ਼ ਕਿਸੇ ਇੱਕ ਸੌਣ ਦੀ ਅਵਸਥਾ ਦੇ ਵਿੱਚ। ਨੈਕਸਟ ਕੁਐਸਚਨ ਆਨਸਰ ਆਫ ਦਿਸ ਪੋਇਮ। ਵਟ ਡਜ਼ ਦੀ ਸ਼ੈਡੋ ਡੂ ਵੈਨ ਦੀ ਚਾਈਲਡ ਗੋਜ਼ ਆਊਟ। ਕਹਿੰਦੇ ਵੀ ਸ਼ੈਡੋ ਕੀ ਕਰਦੀ ਹੈ ਜਦੋਂ ਚਾਈਲਡ ਬਾਹਰ ਜਾਂਦਾ ਵਾ।
ਵੈਨ ਦੀ ਚਾਈਲਡ ਗੋਜ਼ ਆਊਟ ਟੂ ਦੀ ਸ਼ੈਡੋ ਆਲਸੋ ਗੋ ਆਊਟ ਵਿਦ ਹਿਮ, ਕਹਿੰਦੇ ਵੀ ਜਦੋਂ ਉਹ ਬਾਹਰ ਜਾਂਦਾ ਤਾਂ ਸ਼ੈਡੋ ਵੀ ਉਹਦੇ ਨਾਲ ਹੀ ਬਾਹਰ ਚਲੀ ਜਾਂਦੀ ਆ। ਹਾਊ ਡਜ਼ ਦੀ ਸ਼ੈਡੋ ਲੁੱਕ ਲਾਈਕ, ਵੀ ਜਿਹੜੀ ਉਹਦਾ ਪਰਛਾਵਾਂ ਉਹ ਕਿਸ ਤਰੀਕੇ ਦਾ ਦਿਖਦਾ ਵਾ। ਦੀ ਸ਼ੈਡੋ ਲੁੱਕ ਲਾਈਕ ਦੀ ਆ ਪੋਇਟ, ਵੀ ਉਹ ਦੇਖਣ ਦੇ ਵਿੱਚ ਬਿਲਕੁਲ ਪੋਇਟ ਵਰਗੀ ਆ, ਕਵੀ ਵਰਗੀ ਆ। ਵਟ ਦੀ ਸਿਮਿਲੈਰਿਟੀ ਡਜ਼ ਦੀ ਚਾਈਲਡ ਨੋਟਿਸ ਅਬਾਊਟ ਟੂ ਦੀ ਹਰ ਸੈਲਫ ਐਂਡ ਹਰ ਸ਼ੈਡੋ, ਵੀ ਕਿਹੜੀਆਂ ਇਹੋ ਜਿਹੀਆਂ ਸਮਾਨਤਾਵਾਂ ਨੇ ਜਿਹੜਾ ਉਹ ਚਾਈਲਡ ਓਬਜ਼ਰਵ ਕਰਦਾ ਵਾ ਉਹਦੇ ਵਿੱਚ ਤੇ ਉਹਦੀ ਸ਼ੈਡੋ ਦੇ ਵਿੱਚ। ਦੀ ਸਿਮਿਲੈਰਿਟੀ ਬਿਟਵੀਨ ਦੀ ਚਾਈਲਡ ਐਂਡ ਹਰ ਸ਼ੈਡੋ ਇਜ਼ ਦੈਟ ਇਟ ਇਜ਼ ਅ ਵੈਰੀ ਲਾਈਕ ਹਰ, ਕਹਿੰਦੇ ਵੀ ਉਹ ਦੇਖਣ ਦੇ ਵਿੱਚ ਬਿਲਕੁਲ ਉਹਦੇ ਵਰਗੀ ਉਹ ਆ। ਫਰੋਮ ਟੂ ਦੀਆਂ ਹੀਲਸ ਅਪ ਟੂ ਦੀਆਂ ਹੈਡ, ਵੀ ਉਹਦੇ ਏਡੀਆਂ ਤੋਂ ਲੈ ਕੇ ਸਿਰ ਤੱਕ ਉਹ ਜਮੀ ਉਹਦੇ ਵਰਗੀ ਆ। ਵਟ ਦੀਆਂ ਫਨੀ ਥਿੰਕ ਡਸ ਦੀ ਚਾਈਲਡ ਨੋਟਿਸ ਅਬਾਊਟ ਹਰ ਸ਼ੈਡੋ, ਆਪਣੀ ਸ਼ੈਡੋ ਦੇ ਅਗੇਂਸਟ ਉਹ ਕਿਹੜੀ ਇਹੋ ਜਿਹੀ ਹਾਸੇ ਵਾਲੀ ਗੱਲ ਦੇਖ ਕੇ ਉਹ ਹੱਸਦਾ ਵਾ। ਦੀ ਫਨੀਐਸਟ ਥਿੰਕ ਅਬਾਊਟ ਟੂ ਦੀ ਸ਼ੈਡੋ ਇਜ਼ ਦੈਟ ਇਟਸ ਗਰੋ ਵੈਰੀ ਫਾਸਟ ਅਨਲਾਈਕਲੀ ਆ ਨਾਰਮਲ ਚਾਈਲਡ ਡੈਟ ਗਰੋ ਵੈਰੀ ਸਲੋ, ਕਹਿੰਦੇ ਇਹਦੇ ਸਭ ਤੋਂ ਹਾਸੇ ਵਾਲੀ ਗੱਲ ਇਹ ਆ ਵੀ ਇਹ ਸ਼ੈਡੋ ਕਿਸ ਤਰੀਕੇ ਨਾਲ ਉਹ ਵੱਧਦੀ ਆ, ਕਿੰਨੀ ਫਾਸਟਲੀ ਵੱਧ ਜਾਂਦੀ ਆ, ਜਿਵੇਂ ਉਹ ਨਾਰਮਲੀ ਚਾਈਲਡ ਨਹੀਂ ਵੱਧ ਸਕਦਾ ਤੇ ਜਿਹੜਾ ਨਾਰਮਲ ਚਾਈਲਡ ਹੁੰਦਾ ਉਹ ਬੜੀ ਹੌਲੀ ਹੌਲੀ ਵੱਧਦਾ ਵਾ। ਨੈਕਸਟ ਹੈਗਾ ਸਟੈਂਜਰਸ। ਆਈ ਹੈਵ ਅ ਲਿਟਲ ਸ਼ੈਡੋ ਦੈਟ ਗੋਜ਼ ਟੂ ਦੀ ਇਨ ਐਂਡ ਆਊਟ ਵਿਦ ਮੀ ਐਂਡ what can be a use of him is a more than I can see. He is a very very like me from to the heel up to the head and I can see him jump before me when I jump into the my bed, ਕਹਿੰਦਾ ਵੀ ਇਹ ਇੱਕ ਮੇਰੀ ਛੋਟੀ ਜਿਹੀ ਪਰਛਾਵਾਂ ਵਾ। ਕਹਿੰਦਾ ਵੀ ਜਦੋਂ ਮੈਂ ਬਾਹਰ ਜਾਂਦਾ ਤਾਂ ਉਹ ਵੀ ਮੇਰੇ ਨਾਲ ਬਾਹਰ ਜਾਂਦੀ ਹੈ। ਕਹਿੰਦਾ ਇਹ ਚੀਜ਼ ਦੇਖ ਕੇ ਮੈਂ ਇਹ ਚੀਜ਼ ਬਾਰੇ ਸੋਚਦਾ ਹਾਂ ਵੀ ਇਹ ਕਿਸ ਤਰੀਕੇ ਨਾਲ ਯੂਜ਼ ਕਰਦੀ ਹੈ, ਅਤੇ ਇਹ ਦੇਖ ਕੇ ਮੈਂ ਕਾਫੀ ਹੈਰਾਨ ਵੀ ਹੁੰਦਾ। ਉਹ ਬਿਲਕੁਲ ਦੇਖਣ ਦੇ ਵਿੱਚ ਮੇਰੇ ਵਰਗੀ ਲੱਗਦੀ ਹੈ, ਮੇਰੀ ਅੱਡੀਆਂ ਤੋਂ ਲੈ ਕੇ ਸਿਰ ਤੱਕ। ਜਦੋਂ ਮੈਂ ਵੀ ਜੰਪ ਕਰਦਾ ਵਾਂ ਤਾਂ ਮੇਰੇ ਜੰਪ ਕਰਨ ਤੋਂ ਪਹਿਲਾਂ ਉਹ ਵੀ ਜੰਪ ਕਰਦਾ ਵਾ, ਜੇਕਰ ਮੈਂ ਬੈੱਡ 'ਤੇ ਕਰਦਾ ਵਾਂ ਤਾਂ ਉਹ ਬੈੱਡ 'ਤੇ ਕਰਦੀ ਆ। ਨੈਕਸਟ ਇਹਦੇ ਕੁਐਸਚਨ ਆਨਸਰ। ਨੇਮ ਆਫ ਦੀ ਪੋਇਮ ਐਂਡ ਪੋਇਟ, ਪੋਇਮ ਦਾ ਨੇਮ ਤੇ ਪੋਇਟ ਦਾ ਨੇਮ ਕੀ ਆ। ਦੀ ਪੋਇਮਸ ਨੇਮ ਇਜ਼ ਮਾਈ ਸ਼ੈਡੋ, ਪੋਇਮ ਦਾ ਨਾਮ ਕੀ ਆ ਮਾਈ ਸ਼ੈਡੋ ਮੇਰਾ ਪਰਛਾਵਾਂ, ਤੇ ਪੋਇਟ ਦਾ ਨਾਮ ਕੀ ਆ RL ਸਟੀਵਨਸਨ, ਸਟੀਵਨਸਨ ਇਹਦੇ ਪੋਇਟ ਦਾ ਨੇਮ ਆ। ਨੈਕਸਟ ਹੈਗਾ ਵਟ ਡਜ਼ ਇਟ ਲੁੱਕ, ਕਹਿੰਦੇ ਉਹ ਦੇਖਣ ਦੇ ਵਿੱਚ ਕਿਹੋ ਜਿਹੀ ਆ। ਫਰੋਮ ਟੂ ਦੀ ਹੀਲ ਅਪ ਟੂ ਦੀ ਹੈਡ ਇਟ ਇਜ਼ ਵੈਰੀ ਲਾਈਕ ਦੀ ਪੋਇਟ, ਕਹਿੰਦੇ ਉਹ ਏਡੀਆਂ ਤੋਂ ਲੈ ਕੇ ਸਿਰ ਤੱਕ ਉਹ ਬਿਲਕੁਲ ਕਵੀ ਦੀ ਤਰ੍ਹਾਂ ਦਿਖਦੀ ਆ। Second stanza, he has not got to the notion of to the how the child ought to play and can only make the fool of me in every sort of way. He stays close beside me and he was cowardly, you can be see. I'd think shame to the stick to Norris as that the shadow stick to me, ਕਹਿੰਦੇ ਵੀ ਉਹ ਕੀ ਆ ਇਸ ਚੀਜ਼ ਨੂੰ ਸੋਚ ਕੇ ਉਹਨੂੰ ਇਹ ਚੀਜ਼ ਸਮਝ ਹੀ ਨਹੀਂ ਆਉਂਦੀ ਵੀ ਉਹ ਬੱਚੇ ਉਸ ਦੇ ਨਾਲ ਕਿਵੇਂ ਖੇਡਦੇ ਆ। ਕਹਿੰਦਾ ਉਹ ਕਿਸ ਤਰੀਕੇ ਨਾਲ ਉਹਨੂੰ ਮੂਰਖ ਬਣਾਉਂਦੀ ਹੈ ਹਰੇਕ ਰਸਤੇ ਦੇ ਵਿੱਚ। ਉਹ ਹਮੇਸ਼ਾ ਉਹਦੇ ਕੋਲ ਹੀ ਰਹਿੰਦੀ ਹੈ ਅਤੇ ਉਹਨੂੰ ਡਰਾਉਂਦੀ ਰਹਿੰਦੀ ਆ, ਦੇਖਣ ਦੇ ਵਿੱਚ ਡਰਾਉਣੀ ਜਿਹੀ ਲੱਗਦੀ ਆ। ਉਹ ਹਮੇਸ਼ਾ ਉਹਦੇ ਨਾਲ ਜੁੜੀ ਰਹਿੰਦੀ ਆ ਅਤੇ ਜਿਵੇਂ ਉਹ ਕੋਈ ਇੱਕ ਸਟਿੱਕ ਨੂੰ ਕਿਸੇ ਚੀਜ਼ ਨਾਲ ਜੋੜ ਦਿੱਤਾ ਗਿਆ ਹੁੰਦਾ ਵਾ। ਨੈਕਸਟ ਕੁਐਸਚਨ ਆਨਸਰ। ਵਟ ਡਜ਼ ਦੀ ਪੋਇਟਸ ਸ਼ੈਡੋਜ਼ ਨਾਟ ਨੋ, ਕਹਿੰਦੇ ਵੀ ਪੋਇਟ ਦੀ ਜਿਹੜੀ ਸ਼ੈਡੋ ਆ ਕਿਹੜੀ ਚੀਜ਼ ਨਹੀਂ ਜਾਣਦੀ। ਦੀ ਪੋਇਟਸ ਸ਼ੈਡੋਜ਼ ਡਜ਼ ਨਾਟ ਟੂ ਦੀ ਨੋ ਹਾਊ ਟੂ ਚਾਈਲਡ ਆਊਟ ਟੂ ਪਲੇ, ਕਹਿੰਦੇ ਵੀ ਜਿਹੜੇ ਸ਼ੈਡੋ ਆ ਉਹਦੀ ਇਹ ਚੀਜ਼ ਪੋਇਟ ਦੀ ਸ਼ੈਡੋ ਇਹ ਨਹੀਂ ਜਾਣਦੀ ਵੀ ਚਾਈਲਡ ਉਹਦੇ ਨਾਲ ਕਿਵੇਂ ਖੇਡਦੇ ਆ। ਵਟ ਡਜ਼ ਦੀ ਪੋਇਟਸ ਕਾਲ ਟੂ ਦੀ ਕੋਵਰਡਸ, ਵੀ ਉਹਨੂੰ ਕੋਵਰਡਸ ਕਿਉਂ ਕਿਹਾ ਗਿਆ। ਦੀ ਪੋਇਟਸ ਕਾਲ ਇਟਸ ਕੋਵਰਡਸ ਬਿਕੋਜ਼ ਇਟਸ ਏ ਵੈਰੀ ਕਲੋਜ਼ ਟੂ ਹਿਮ ਐਂਡ ਆਲਮੋਸਟ ਸਟਿਕ ਟੂ ਹਿਮ, ਕਹਿੰਦੇ ਉਹਨੂੰ ਕੋਵਰਡਸ ਤਾਂ ਕਿਹਾ ਗਿਆ ਵਾ ਕਿਉਂਕਿ ਉਹ ਹਮੇਸ਼ਾ ਉਹਦੇ ਨਾਲ ਬੜੀ ਕਲੋਜ਼ ਆ ਅਤੇ ਹਮੇਸ਼ਾ ਉਹਦੇ ਨਾਲ ਐਵੇਂ ਜੁੜੀ ਰਹਿੰਦੀ ਆ, ਤਾਂ ਕਰਕੇ ਉਹਨੂੰ ਕੋਵਰਡਸ ਕਿਹਾ ਗਿਆ ਵਾ। ਇਹ ਸੀਗੀ ਪੋਇਮ 7th ਕਲਾਸ ਦੀ ਫਸਟ ਪੋਇਮ ਮਾਈ ਸ਼ੈਡੋ। ਆਈ ਹੋਪ ਤੁਹਾਨੂੰ ਇਹ ਪੋਇਮ ਵਧੀਆ ਲੱਗੀ ਹੋਵੇਗੀ ਅਤੇ ਇਸ ਦੇ ਵਿੱਚ ਜਿਹੜੇ ਬੱਚੇ ਦੀ ਉਹ ਦਿਖਾਈ ਗਈ ਆ ਵੀ ਉਹ ਆਪਣੀ ਮੈਂਟਲ ਐਬਿਲਿਟੀ ਵੀ ਕਿਸ ਤਰੀਕੇ ਨਾਲ ਉਹ ਆਪਣੀ ਮੈਂਟਲ ਥਿੰਕਿੰਗ ਬਾਰੇ ਸੋਚਦਾ ਵਾ। ਤਾਂ ਇਹ ਚੀਜ਼ਾਂ ਸਾਨੂੰ ਬੜਾ ਇੰਟਰਸਟ ਪੈਦਾ ਕਰਦੀਆਂ ਨੇ ਇਸ ਪੋਇਮ ਦੇ ਵਿੱਚ। ਆਈ ਹੋਪ ਤੁਹਾਨੂੰ ਇਹ ਇੰਟਰਸਟਿੰਗ ਪੋਇਮ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਸੈਸ਼ਨ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਥੈਂਕਸ ਅ ਲੋਟ ਵਾਚਿੰਗ ਮਾਈ ਸੈਸ਼ਨ।